दीन दुनिया दे पातशाह वालीए कुल आलम धन धन गुरु ग्रंथ साहिब महाराज सतगुरु जी की पावन पवित्र कृपा रहमत बख्शिश सदका अज दा जो ये विशेष दिन है धन गुरु ग्रंथ साहिब जी दे पहले प्रकाश पुरब के संबंध में आप जी दे नगर दे पावन गुर अस्थान जिथे परसों रोज तो गुरबाणी दे निरंतर अखंड जाप दस्तार मुकाबले अते अज अमृत वेले अखंड पाठ साहिब की समाप्ति तो बाद निरंतर वख वख प्रचारक कीर्तनीय सिंह बाबा बुढ़ा जी ग्रंथी सभा दे वल्लों गुरु जस गायन करके आप जी दे संगत दे सन्मुख गुरबाणी दी व्याख्या गुरबाणी कीर्तन सुना के निहाल कर रहे हन। आओ हुण कुछ क समा गुरमत दी विचार समय दे दायरे विच रह के आप जी दे नाल गुरमत दी विचार कथा विचार दी सांझ पाईए। विचार दी आरंभता तो पहला बड़े अदब बड़े सत्कार साहित कलगीधर पातशाह जी दी बख्शिश गुरु फतेह दे नाल सांझ पाओ। कोई भी रसना वांझी ना रहे दोवें हाथ जोड़ बुलंद आवाज विच आखो जी वाहेगुरु जी का खालसा वाहेगुरु जी की फतेह। जिवें आप जी गुरबाणी दे शब्दां दे कीर्तन तो उपरंत साढ़े जो स्टेज सैकटरी की सेवा निभा रहे भाई साहब भाई गुरमुख सिंह जी मोड़ करीमा जो साढ़े बाबा बुढ़ा जी ग्रंथी सभा दे प्रधान साहिब जिन्होंने एक गल बड़ी प्यारी कही कि जिस प्रकार बाबा बुढ़ा जी नूं गुरु ग्रंथ साहिब महाराज जी दे ताबिया ते सुशोभित करके धन गुरु अर्जन देव महाराज जी ने हुक्म किया आप संगत विच बैठे एक गल कही उस गल नूं इतिहासकारां ने कवियां ने अपनी कलाम दे विच अपनी बोली दे विच लिखिया कहिंदे बुढ़ा साहिब खोलो ग्रंथ कि बाबा बुढ़ा जी ग्रंथ नूं प्रकाशमान करो। बुढ़ा साहिब खोलो ग्रंथ लिए आवाजा सुनो सब पंथ उच्ची आवाज लैके संगत दे सन्मुख गुरबाणी दे बचन पढ़ो ते सारा पंथ आप जी दी आवाज नूं सरवण करे। ते उस वक्त सूही महला पंजवां संतां के कारज आप खलोया हर कम करावण आया राम विच धरत सुहावी ताल सुहावा अमृत जल छाया राम पहला हुक्म आया। अज दे इस अजोके समय विच गुरद्वारियां दी जिहड़ी स्थिति है वह बड़ी नाजुक बनती जा रही है। गुरु घर दे विच प्रचारक ग्रंथी सिंह सेवादार जेकर इन्हां दा सत्कार जां रुतबा असीं बाबा बुढ़ा जी दे वांग सत्कार ना कर सके ते कदे भी मन विच तुसीं इह गल सोच भी नहीं सकदे कि साडे बच्चे आउण वाले समयां च सिक्खी दे राह ते सिक्खी दे मार्ग ते चल सकणगे। ये साड़ी कौम की अज बहुत बड़ी कमजोरी है।
ईसाई मत नूं जदों पढ़दे हो उन्हां दा जिहड़ा प्रीचर है प्रचारक है, चलो सतगुरु जी ने साडे ते मेहर कीती सेवावां लै रहे ने, जेकर तुसी चाहुंदे हो भी साडे बच्चे सिक्खी दे सिद्धांतां नूं परपक्ता दे नाल अपने मन च दृढ़ करन ते सानू आले दुआले वेख के सिखण दी लोड़ है कि असी गुरद्वारियां दे अंदर प्रचारक सेवादार ग्रंथी सिंह रागी सिंह ढाडी सिंह असी उन्हां दा सत्कार किवें कर सकते हैं। ईसाई मत दे जदों प्रचार दी गल करदे हो ना ते उन्हां दे विच उसनूं फादर दा दर्जा दिता जांदा है भी साडा ये फादर है। कदे चर्च जाके वेखियो, चर्च असी उन्हां दा धर्म अडोप्ट नहीं करना पर सानू गुरु ने कदे मना भी नहीं किया जाण तो। सिखी दे सिद्धांत का यह बड़ा वडमुला खजाना है, बाकियां नू फिक्र पै जांदा है। आ बाकी जो तुसी गुरु का दर छड के थां थां ते भटकते हो ना, बहुतात लोग ये गल कहिंदे ने कि अज तो बाद तुसी गुरद्वारियां दे विच कड़ा प्रसाद नहीं लैना, मत्था नहीं टेकना, अमृत नहीं छकना। पर धन गुरु ग्रंथ साहिब महाराज जी अपने सिख नूं कदे नहीं कहिंदे भी तू मंदिर नहीं जाना, तू मस्जिद नहीं जाना, तू चर्च नहीं जाना। गुरु कहिंदा जा। धन गुरु नानक देव महाराज जी दियां जदों उदासियां दा जिक्र पढ़दे हो ना, उड़ीसा दी धरती ते जगन्नाथपुरी दा मंदिर जिथे सैकड़े फुटां दी उचाई दे विच मूर्ति सुशोभित कृष्ण भगवान दी, ते गुरु नानक देव जी उदासियां दे दौरान जगन्नाथपुरी दे मंदिर विच गए, पंडित आरती कर रहे। जदों पंडित आरती कर रहे मूर्ति दे सन्मुख थाल घुमाए जा रहे ते गुरु नानक देव जी सैड ते खड़े हस रहे मुस्करा रहे, क्योंकि सिखी दा सिद्धांत बड़ा वखरा है। अज असी जिथे धन गुरु ग्रंथ साहिब जी दा पहला प्रकाश पुरब मना रहे हैं, अपने मन विच यह गल पक्की तौर ते दृढ़ करिए कि फरीदा वार पराया बैसना साईं मुझे ना दे कि मेरे गुरु साहब तुहाडे दर नूं छड के असी थां थां ते भटकीए ना, सानू पराए दे दर ते ना जाना पए। जे किते एहो जी नौबत आ जाए तां साडी जान साडी जिंद इस शरीर दे विचों कढ लै, सानू मार दे, मरना ठीक है पर तेरा दर छड के भटकना ठीक नहीं है। जगन्नाथपुरी दे मंदिर विच धन गुरु नानक देव महाराज मुस्करा रहे, पंडित आए। पंडित आके कहिंदे इहदा मतलब तुसी इह ना लैयो भी असी हिंदू तवी दे विरोध विच आ, ब्राह्मणी विचारधारा दे विरोध विच आ। नहीं, बिल्कुल नहीं। सो ब्राह्मण जो बिंदै ब्रह्म, धन गुरु ग्रंथ साहिब जी दे पावन बचन ने। 11 भट्ट साहिबाना की बाणी गुरु ग्रंथ साहिब विच दर्ज है जिन्हां दा ब्राह्मणा दे घर दा जन्म है। 35 महान पुरखां की बाणी का खजाना है धन गुरु ग्रंथ साहिब महाराज, जिहदे विच बाबा शेख फरीद मुसलमान, भगत धन्ना जी खेतीबाड़ी किते नाल संबंध रखते, बाबा रविदास जी जिन्हां दा चमड़े दा कम, भगत नामदेव जी, भगत कबीर जी जुलाहे ने कपड़े दा कम। साडी मत छोटी हो सकती है, गुरु दा सिद्धांत सर्व उच्च है ते जिहड़ा गुरु दी ताबिया ते ज्ञान लैके बहिंदा ना, गुरु दी सेवा विच रहिंदा है, ਉਹ ਗੁਰੂਆਂ ਦਾ ਵਜ਼ੀਰ ਗੁਰੂ ਦਾ ਮੁੱਖ ਸੇਵਾਦਾਰ ਕਹਾਉਂਦਾ ਹੈ ਅਤੇ ਸਾਡਾ ਫਰਜ਼ ਬਣਦਾ ਹੈ ਅਸੀਂ ਸਮੇਂ ਸਮੇਂ ਸਿਰ ਉਹਨਾਂ ਦਾ ਯੋਗ ਸਨਮਾਨ ਸਤਿਕਾਰ ਨਾਲ ਬੁਲਾਉਣਾ ਇਹ ਸਾਡੀ ਜ਼ਬਾਨ 'ਤੇ ਹੋਵੇ। ਅਤੇ ਧੰਨ ਗੁਰੂ ਨਾਨਕ ਦੇ ਮਹਾਰਾਜ ਜੀ ਬ੍ਰਾਹਮਣ ਵਿਚਾਰਧਾਰਾ ਦੇ ਪੰਧੀ ਲੋਕਾਂ ਨੂੰ ਕਹਿੰਦੇ ਤੁਸੀਂ ਪੱਥਰ ਦੀ ਪੂਜਾ ਕਰ ਰਹੇ ਹੋ ਕਿਉਂ? ਕਹਿੰਦੇ ਕ੍ਰਿਸ਼ਨ ਭਗਵਾਨ ਹੈ, ਰੱਬ ਹੈ। गुरु साहब कहिंदे पत्थर दे विच रब। गुरु साहब जी ने फिर उत्थे शब्द उचारिया, असी 16 साहब बाणी विच रोज पढ़ते हैं गगन मै थाल, कहिंदे आओ तुहानू दसदा रब दी पूजा तो सारी कायनात कर रही है। गगन मै थाल असमान वेखदे हो, असमान विच रब चंद दीपक बने, सूरज ते चंद्रमा दो दीवे, एक दिने जगदा एक रात जगदा।
ਤੁਸੀਂ ਸਰੋਂ ਦੇ ਤੇਲ ਦਾ ਦੀਵਾ ਦੇਸੀ ਘਿਓ ਦਾ ਦੀਵਾ ਜਿਉਂ ਬਾਲਣ ਲੱਗਦੇ ਆ ਗੁਰਮਤਿ ਦੇ ਗਿਆਨ ਦੀ ਰੋਸ਼ਨੀ ਤੋਂ ਵਿਹੂਣੇ ਹੋ ਕੇ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਨੂੰ ਆਪਣੇ ਹੱਥਾਂ ਦੇ ਨਾਲ ਹੀ ਛੱਕੇ 'ਤੇ ਟੰਗ ਦਿੰਦੇ ਹਾਂ, ਧਾਨ ਕਰ ਦਿੰਦੇ ਹਾਂ। ਸਾਨੂੰ ਲੱਗਦਾ ਸਿੱਖ ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਆ ਜਿਹੜੇ ਅਸਮਾਨ ਵਿੱਚ ਰਾਤ ਨੂੰ ਤਾਰੇ ਚਮਕਦੇ ਨੇ ਪਰਮਾਤਮਾ ਦੇ ਥਾਲ ਵਿੱਚ ਮੋਤੀ ਨੇ, ਜਨਕ ਮੋਤੀ। ਧੂਪ ਮੱਲੇ ਆਨ ਲਓ ਹਿਮਾਲਿਆ ਪਰਬਤ ਦੇ ਪਹਾੜਾਂ 'ਤੇ ਚੰਦਨ ਦੇ ਲੱਗੇ ਹੋਏ ਰੁੱਖ ਰੱਬ ਨੂੰ ਸੁਗੰਧੀ ਦੇ ਰਹੇ। ਧੂਪ ਮੱਲੇ ਆਨ ਲਓ ਪਵਨ ਚਵਰੋ ਕਰੇ, ਹਵਾ ਰੱਬ ਨੂੰ ਚੌਰ ਕਰ ਰਹੀ ਹੈ, ਹਵਾ ਹੁਣ ਵੀ ਚੱਲ ਰਹੀ ਹੈ। ਸਗਲ ਬਨ ਰਾਏ ਫੁਲੰਤ ਜੋਤੀ, ਆ ਬਾਰਿਸ਼ ਹੋਈ ਹੈ ਮੀਂਹ ਦੇ ਨਾਲ ਕਿੰਨੀ ਬਨਸਪਤੀ ਪ੍ਰਫੁੱਲਤ ਹੁੰਦੀ ਹੈ, ਫੁੱਲ ਲੱਗਦੇ ਨੇ, ਰੱਬ ਨੂੰ ਕਿੰਨੇ ਬੂਟੇ ਫੁੱਲ ਅਦਾ ਕਰ ਰਹੇ ਨੇ। ਅਤੇ ਸਾਡੇ ਵਰਗਿਆਂ ਨੂੰ ਲੱਗਦਾ ਵੀ ਫੁੱਲਾਂ ਨੂੰ ਡਾਲੀ ਨਾਲੋਂ ਤੋੜਾਂ, ਗੁਰਦੁਆਰੇ ਭੇਂਟ ਕਰਾਂ। ਮਨ ਭੇਂਟ ਕਰਨ ਦੀ ਬਜਾਏ ਅਸੀਂ ਫੁੱਲ ਭੇਂਟ ਕਰਕੇ ਆਪਣੇ ਰੱਬ ਨੂੰ ਖੁਸ਼ ਕਰਨ ਦਾ ਯਤਨ ਕਰਦੇ ਹਾਂ। ਉਹ ਕੁਦਰਤ ਤਾਂ ਪਹਿਲਾਂ ਹੀ ਰੱਬ ਨੂੰ ਫੁੱਲ ਭੇਂਟ ਕਰ ਰਹੀ ਹੈ। ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਜੰਤ ਭੇਰੀ। ਮੇਰਿਆ ਪਰਮਾਤਮਾ ਤੇਰੀ ਆਰਤੀ ਅਸੀਂ ਕਿਵੇਂ ਕਰ ਸਕਦੇ ਹਾਂ? ਬ੍ਰਾਹਮਣ ਸਾਡੇ ਨਾਲੋਂ ਸਿਆਣੇ ਸਨ, ਉਹਨਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਸਿਰ ਝੁਕਾ ਦਿੱਤਾ। ਸਤਿਗੁਰੂ ਜੀ ਦੀ ਜਿਹੜੀ ਵਿਚਾਰ ਸੀ, ਉਸ ਗੱਲ ਨੂੰ ਕਹਿਣ ਦਾ ਜੋ ਤਰੀਕਾ ਸੀ, ਬੜਾ ਲਾਜਵਾਬ, ਬੜਾ ਨਿਵੇਕਲਾ ਢੰਗ। ਅੱਜ ਤਾਂ ਅਸੀਂ ਕਿਸੇ ਨੂੰ ਗੁਰਮਤਿ ਦੀ ਗੱਲ ਸਮਝਾਉਣੀ ਹੋਵੇ ਜਾਂ ਤਾਂ ਮੇਰੇ ਵਰਗਾ ਅਗਿਆਨੀ ਹੁੰਦਾ ਹੈ ਅਤੇ ਜਾਂ ਕਈ ਵਾਰੀ ਸਾਹਮਣੇ ਵਾਲਾ ਸਮਝਣ ਤੋਂ ਗੁਰੇਜ਼ ਕਰਦਾ ਹੈ, ਉਹ ਗੁਰੂ ਦੀ ਗੱਲ ਲੈਣ ਦੇ ਕਾਬਲ ਨਹੀਂ ਹੁੰਦਾ ਅਤੇ ਕਈ ਵਾਰੀ ਮੇਰੇ ਵਰਗਾ ਅਗਿਆਨੀ ਕਹਿਣ ਦੇ ਕਾਬਲ ਨਹੀਂ ਹੁੰਦਾ। ਅਤੇ ਗੱਲ ਕੀ ਹੁੰਦੀ ਹੈ, ਗੱਲਬਾਤ ਲੜਾਈ ਮਸਲੇ 'ਤੇ ਪਹੁੰਚ ਜਾਂਦੀ ਹੈ ਵੀ ਇਹ ਗੱਲ ਕਿਉਂ ਅਤੇ ਇਹ ਗੱਲ ਕਿੱਦਾਂ। ਬਲਿਹਾਰ ਜਾਈਏ ਧੰਨ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਐਸੇ ਸਿਧਾਂਤ 'ਤੇ ਜਿਨ੍ਹਾਂ ਨੇ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਇਹ ਗੱਲ ਸਮਝਾਈ ਕਿ ਸਿੱਖੋ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਗੁਰਦਾਸ ਜੀ ਦੇ ਜਿਵੇਂ ਕਬਿੱਤ ਲਿਖੇ ਹੋਏ ਨੇ, ਇਸੇ ਪ੍ਰਕਾਰ ਕਵੀ ਨਿਹਾਲ ਸਿੰਘ ਜੀ ਹੋਏ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 52 ਕਵੀਆਂ ਦੇ ਵਿੱਚੋਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਤਜਰਬਾ ਸਾਂਝਾ ਕੀਤਾ, ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਵਿੱਚ ਦਰਜ ਹੈ। ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਦੇ ਵਿੱਚ ਦਰਜ ਕਵੀ ਨਿਹਾਲ ਸਿੰਘ ਦਾ ਕਬਿੱਤ ਜਿਵੇਂ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਨੇ ਕਾਹੂ ਕੋ ਭਰੋਸੋ ਹੈ। ਇਹ ਕਬਿੱਤ ਪੜ੍ਹ ਕੇ ਮੈਂ ਸਮਾਪਤੀ ਦੇ ਵੱਲ ਵਧਾਂਗਾ ਕਿਉਂਕਿ ਸਮਾਂ ਬੜਾ ਸੀਮਤ ਹੈ। ਕਹਿੰਦੇ ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜ਼ਮਾਨੇ ਬੀਚ। ਕਵੀ ਨਿਹਾਲ ਸਿੰਘ ਕਹਿੰਦੇ ਕਈਆਂ ਨੂੰ ਭਰੋਸਾ ਹੈ ਆਪਣੀਆਂ ਜ਼ਮੀਨਾਂ ਉੱਤੇ, ਪ੍ਰੋਪਰਟੀਆਂ ਉੱਤੇ, ਜਾਇਦਾਦਾਂ ਉੱਤੇ, ਧਨ ਉੱਤੇ। ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜ਼ਮਾਨੇ ਬੀਚ, ਕਾਹੂ ਕੋ ਭਰੋਸੋ ਜੋਰ ਚੱਕਰੀ ਜਹਾਜ ਪੈ। ਕਵੀ ਨਿਹਾਲ ਸਿੰਘ ਕਹਿੰਦੇ ਕਈਆਂ ਨੂੰ ਭਰੋਸਾ ਹੈ ਆਪਣੀ ਤਾਕਤ ਦਾ। ਕਈ ਵਾਰੀ ਤੁਸੀਂ ਵੇਖਦੇ ਹੋ ਵੀ ਐਵੇਂ ਮੁੱਛਾਂ ਨੂੰ ਤਾ ਦੇਣਾ, ਪੱਟਾਂ 'ਤੇ ਥਾਪੀਆਂ ਮਾਰਨਾ, ਆ ਕਈ ਵਾਰੀ ਸਾਡਾ ਧਾਰਮਿਕ ਸਥਾਨਾਂ 'ਤੇ ਹੀ ਇੱਦਾਂ ਦਾ ਰੌਲਾ ਘਚੋਲਾ ਪੈ ਜਾਂਦਾ ਹੈ ਬਹੁਤ ਥਾਵਾਂ 'ਤੇ। ਹੁਣ ਵੇਖੋ ਕਹਿੰਦੇ ਕਾਹੂ ਕੋ ਭਰੋਸੋ ਜੋਰ ਚੱਕਰੀ ਜਹਾਜ਼ ਪੈ। ਕਈਆਂ ਨੂੰ ਭਰੋਸਾ ਹੁੰਦਾ ਵੀ ਮੇਰੇ ਕੋਲ ਤਾਕਤ ਬਹੁਤ ਹੈ, ਫਲਾਣੇ ਬੰਦੇ ਨੂੰ ਮੈਂ ਟਿੱਚ ਜਾਣਦਾ। ਹਾਲਾਂਕਿ ਗੁਰਦੁਆਰਿਆਂ 'ਚ ਜੋ ਸ਼ਰਨ ਆਵੇ ਅਤੇ ਸਕੰਠ ਲਾਵੇ ਇਹ ਬਿਰਧ ਸੁਭਾਮੀ ਸੰਧਾ, ਨਿਮਰਤਾ ਦੇ ਵਿੱਚ ਗੁਰੂ ਦੇ ਘਰ 'ਚ ਆਉਣਾ। ਪਰ ਕਈ ਵਾਰੀ ਨਾ ਗੱਲ ਤਕਰਾਰਬਾਜ਼ੀ 'ਚ ਵੱਧ ਜਾਏ ਅਤੇ ਬੰਦਾ ਕਹਿੰਦਾ ਮੇਰੇ ਜਿੰਨਾ ਤਾਕਤਵਰ ਕੌਣ, ਮੈਂ ਤਾਂ ਇੱਦਾਂ ਕਰ ਦੇਵਾਂਗਾ, ਉੱਦਾਂ ਕਰ ਦੇਵਾਂਗਾ। ਇਹ ਆਪਣੇ ਇੱਥੋਂ ਦਾ ਹਾਲ ਨਹੀਂ, ਬਹੁਤਾਤ ਗੁਰੂ ਘਰਾਂ ਦੇ ਹਾਲ ਐਸੇ ਨੇ। ਕਾਹੂ ਕੋ ਭਰੋਸੋ ਜੋਰ ਚੱਕਰੀ ਜਹਾਜ਼ ਪੈ। ਕਈਆਂ ਨੂੰ ਭਰੋਸਾ ਹੁੰਦਾ ਮੇਰੇ ਕੋਲ ਤਾਂ ਨੌਕਰੀ ਚਾਕਰੀ ਬੜੀ ਵਧੀਆ, ਮੇਰੇ ਕੋਲ ਤਾਕਤ ਬਹੁਤ ਹੈ। ਕਹਿੰਦੇ ਕਾਹੂ ਕੋ ਭਰੋਸੋ ਜੋਰ ਚੱਕਰੀ ਜਹਾਜ਼ ਪੈ, ਕਾਹੂ ਕੋ ਭਰੋਸੋ
ਕਟੰਬੀ ਕਰੇ ਕਾਜ ਪੈ। ਕਈਆਂ ਨੂੰ ਭਰੋਸਾ ਹੁੰਦਾ ਹੈ ਵੀ ਮੇਰਾ ਆਰ ਪਰਿਵਾਰ ਬੜਾ ਵੱਡਾ ਹੈ, ਪਰਿਵਾਰਾਂ 'ਤੇ ਭਰੋਸਾ। ਅਗਲੀ ਪੰਕਤੀ ਦੇ ਵਿੱਚ ਕਹਿੰਦੇ, ਕਾਹੂ ਕੋ ਭਰੋਸੋ ਕਟੰਬੀ ਕਰੇ ਕਾਜ ਪੈ, ਕਾਹੂ ਕੋ ਭਰੋਸੋ ਦੇਵ ਬਾਨੀ ਅਰ ਪਾਰਸੀ ਕੋ। ਕਈਆਂ ਨੂੰ ਭਰੋਸਾ ਹੁੰਦਾ, ਸਾਨੂੰ ਸੰਸਕ੍ਰਿਤ ਦੀ ਭਾਸ਼ਾ ਬਹੁਤ ਆਉਂਦੀ ਹੈ, ਵੀ ਵਿਦਵਾਨ ਬਹੁਤ ਵੱਡੇ ਹਾਂ ਅਸੀਂ। ਕਈ ਵਾਰੀ ਕੋਈ ਲੈਕਚਰ ਕਰ ਲੈਂਦਾ ਹੋਵੇ ਵਧੀਆ, ਦਲੀਲ ਬੜੀ ਤਕੜੀ ਦੇ ਸਕਦਾ, ਅੰਗਰੇਜ਼ੀ 'ਚ ਅਨੁਵਾਦ ਕਰ ਸਕਦਾ, ਪੰਜਾਬੀ 'ਚ ਕਰ ਸਕਦਾ, ਹਿੰਦੀ 'ਚ ਕਰ ਸਕਦਾ, ਸੰਸਕ੍ਰਿਤ 'ਚ ਕਰ ਸਕਦਾ। ਆ ਜਿਵੇਂ ਸਾਡੇ ਬੱਚੇ ਅੱਜ ਕੱਲ੍ਹ ਆਈਲੈਸ ਕਰਕੇ ਬਾਹਰ ਵਿਦੇਸ਼ਾਂ ਦੀ ਧਰਤੀ 'ਤੇ ਜਾਂਦੇ, ਜਰਮਨ, ਫਰੈਂਚ, ਇੱਦਾਂ ਦੀਆਂ ਭਾਸ਼ਾਵਾਂ ਸਿੱਖਣੀਆਂ। ਕਾਹੂ ਕੋ ਭਰੋਸੋ ਦੇਵ ਬਾਨੀ, ਦੇਵ ਬਾਨੀ ਦਾ ਭਾਵ ਹੈ ਸੰਸਕ੍ਰਿਤ ਦੀ ਭਾਸ਼ਾ। ਪਾਰਸੀ ਕੋ ਫਾਰਸੀ ਦੀ ਵਿੱਦਿਆ 'ਤੇ ਭਰੋਸਾ। ਕਾਹੂ ਕੋ ਭਰੋਸੋ ਸੰਤ ਗੀਰੀ ਕੀ ਮਜਾਜ ਪੈ। ਕਈਆਂ ਨੂੰ ਭਰੋਸਾ ਹੁੰਦਾ ਹੈ ਕਿ ਮੈਂ ਤਾਂ ਬੜੇ ਵੱਡੇ ਫਕੀਰਾਂ ਦੇ ਨਾਲ, ਬੜੇ ਵੱਡੇ ਮਹਾਂਪੁਰਖਾਂ ਦੇ ਨਾਲ ਮੇਰੀ ਪਿੱਠ ਲੱਗਦੀ ਹੈ, ਮੇਰਾ ਉਹਨਾਂ ਦੇ ਨਾਲ ਆਉਣਾ ਜਾਣਾ, ਬੈਠਣਾ ਉੱਠਣਾ, ਸੰਤ ਗੀਰੀ ਕੀ ਮਜਾਜ ਪੈ। ਪਰ ਕਵੀ ਨਿਹਾਲ ਸਿੰਘ ਕਹਿੰਦੇ, ਕਾਹੂ ਕੋ ਭਰੋਸੋ ਚਾਰ ਚਾਤਰੀ ਚਲਾਕੀ ਚੋਕ। ਕਈਆਂ ਨੂੰ ਭਰੋਸਾ ਮੈਂ ਤਾਂ ਚਲਾਕ ਬਹੁਤ ਹਾਂ, ਚਾਰ ਚਾਤਰੀ ਚਲਾਕੀ ਚੋਖ। ਪਰ ਕਵੀ ਨਿਹਾਲ ਸਿੰਘ ਕਹਿੰਦੇ, ਦੁਨੀਆਂ ਦੇ ਲੋਕੋ ਜੇ ਕੋਈ ਮੈਨੂੰ ਪੁੱਛੇ ਤੁਹਾਡਾ ਭਰੋਸਾ ਕਿਹਦੇ 'ਤੇ ਹੈ। ਅੱਜ ਜਿੰਨੇ ਅਸੀਂ ਗੁਰੂ ਦੀ ਗੱਲ ਸੁਣ ਰਹੇ ਹਾਂ ਨਾ, ਸਤਿਗੁਰੂ ਸਾਡੇ 'ਤੇ ਰਹਿਮਤ ਕਰ ਦੇਵੇ, ਕਿਰਪਾ ਕਰ ਦੇਵੇ ਕਿ ਗੁਰੂ ਦਾ ਦਰ ਛੱਡ ਕੇ ਭਟਕਦੇ ਨਾ ਫਿਰੀਏ, ਅਸੀਂ ਕੁਰਾਹੇ ਨਾ ਜਾਈਏ, ਗੁਰ ਘਰਾਂ ਦਾ ਜਿਹੜਾ ਸਤਿਕਾਰ ਹੈ ਉਹ ਬਹਾਲ ਕਰੀਏ, ਗੁਰੂ ਤੋਂ ਡਰੀਏ, ਅਦਬ ਕਰੀਏ। ਗੁਰੂ ਘਰ ਦੇ ਵਿੱਚ ਜਿੰਨੇ ਵੀ ਸੇਵਾਦਾਰ ਸੇਵਾਵਾਂ ਕਰਦੇ ਨੇ, ਭਾਈ ਸਾਹਿਬ ਤੋਂ ਲੈ ਕੇ ਕੜਾਹ ਪ੍ਰਸ਼ਾਦੀ ਦੇਗ ਸਜਾਉਣ ਵਾਲਾ, ਵਰਤਾਉਣ ਵਾਲਾ, ਗੁਰੂ ਘਰ ਦੇ ਵਿੱਚ ਸੇਵਾਵਾਂ ਕਰਨ ਵਾਲਾ, ਸਭ ਦਾ ਸਤਿਕਾਰ ਬਹਾਲ ਕਰੀਏ। ਕਵੀ ਨਿਹਾਲ ਸਿੰਘ ਕਹਿੰਦੇ ਜੇ ਕੋਈ ਮੈਨੂੰ ਪੁੱਛੇ ਤੁਹਾਡਾ ਭਰੋਸਾ ਕਿਹਦੇ 'ਤੇ ਹੈ। ਮੋਕੋ ਤੋਂ ਭਰੋਸੋ ਏਕ ਗ੍ਰੰਥ ਮਹਾਰਾਜ ਪੇ। ਜੇ ਕੋਈ ਮੈਨੂੰ ਪੁੱਛੇ ਤੁਹਾਡਾ ਭਰੋਸਾ ਕਿਹਦੇ 'ਤੇ ਹੈ, ਮੇਰਾ ਭਰੋਸਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 'ਤੇ ਹੈ। ਕਾਹੂ ਕੋ ਭਰੋਸੋ ਜੋਰ ਚੱਕਰੀ ਜਹਾਜ਼ ਪੈ, ਕਾਹੂ ਕੋ ਭਰੋਸੋ ਜ਼ਮੀਨ ਕੋ ਜਮਾਨੇ ਬੀਚ, ਕਾਹੂ ਕੋ ਭਰੋਸੋ ਕਟੰਬੀ ਕਰੇ ਕਾਜ ਪੈ। ਪਰਿਵਾਰਾਂ 'ਤੇ ਭਰੋਸਾ ਵੀ ਮੇਰਾ ਤਾਂ ਪਰਿਵਾਰ ਬੜਾ ਵੱਡਾ, ਮੇਰੇ ਧੀਆਂ ਪੁੱਤਰ ਮੇਰੇ ਬੜੇ ਕਹਿਣੇ 'ਚ। ਪਰ ਕਵੀ ਨਿਹਾਲ ਸਿੰਘ ਕਹਿੰਦੇ ਮੇਰਾ ਭਰੋਸਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 'ਤੇ ਹੈ। ਸੋ ਗੁਰੂ ਕਿਰਪਾ ਕਰੇ, ਸਮਾਂ ਮੈਂ ਆਪਣਾ ਜ਼ਿਆਦਾ ਵਕਤ ਜਾਇਆ ਨਾ ਕਰਾਂ, ਸੀਮਤ ਸਮੇਂ ਦੇ ਵਿੱਚ ਗੁਰੂ ਦੀ ਇਹ ਤੁਹਾਡੇ ਨਾਲ ਕੀਤੀ ਗੱਲ ਸਾਡੇ ਪੱਲੇ ਵਿੱਚ ਪੈ ਸਕੇ, ਗੁਰੂ ਦੇ ਚਰਨਾਂ ਦੇ ਪੰਥੀ ਬਣੀਏ, ਸਾਡੇ ਇਹ ਮਨਾਏ ਦਿਨ ਦਿਹਾੜੇ ਸਫਲ ਹੋ ਸਕਣ। ਆਉਣ ਵਾਲੇ ਜਿਹੜੇ ਬੱਚੇ ਨੇ ਜਿਵੇਂ ਦਸਤਾਰ ਮੁਕਾਬਲੇ, ਕੈਂਪ ਲਾਉਣੇ, ਸਮੇਂ ਸਮੇਂ ਸਿਰ ਤਿਲ ਫੁੱਲ ਸੇਵਾ ਗੁਰੂ ਘਰ ਦੇ ਵਿੱਚ ਪਾ ਕੇ ਆਪਣਾ ਸਹਿਯੋਗ ਜ਼ਰੂਰ ਦਿਆ ਕਰੋ, ਇਹ ਕਾਰਜ ਤਾਂ ਕਿ ਚੜ੍ਹਦੀ ਕਲਾ ਨਾਲ ਦੁਬਾਰਾ ਫਿਰ ਤੋਂ ਉਤਸ਼ਾਹ ਦੇ ਨਾਲ ਕੀਤੇ ਜਾ ਸਕਣ। ਬਾਬਾ ਬੁੱਢਾ ਜੀ ਗ੍ਰੰਥੀ ਸਭਾ ਜਿਨ੍ਹਾਂ ਨੇ ਇਹ ਵਿਸ਼ੇਸ਼ ਜੋ ਯਤਨ ਕੀਤਾ, ਸਤਿਗੁਰੂ ਜੀ ਇਹਨਾਂ ਸਰਬੱਤ ਸੰਗਤਾਂ ਨੂੰ, ਇਹਨਾਂ ਸੇਵਾਦਾਰਾਂ ਨੂੰ ਇਸੇ ਤਰ੍ਹਾਂ ਇਹ ਕਾਰਜ ਮਨਾਉਣ ਦਾ ਬਲ ਉੱਦਮ ਬਖਸ਼ਦੇ ਰਹਿਣ। ਮੇਰੀ ਇੰਨੀ ਕੁ ਸੇਵਾ ਕੀਤੀ ਆਪ ਜੀ ਦੇ ਸਨਮੁੱਖ, ਪ੍ਰਵਾਨ ਕਰਨੀ, ਭੁੱਲਾਂ ਗਲਤੀਆਂ ਬਖਸ਼ ਦੇਣੀਆਂ, ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ। ਅੰਤ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।